जी सत श्री अकाल जी, क्लेयर फैमिली ब्लॉग में तुहाडा बहुत बहुत स्वागत है जी। किवें हो जी, ठीक हो जी? उम्मीद है जी ठीक होवोगे, खुश होवोगे, खुशहाल होवोगे। तो चलो जी, अज आप थोनों पेक्यां दे पिंड दा मेला दिखाने हैं। तो असं जा रहे हैं अज कांजले, अज लास्ट दिन है जी उत्थे मेले दा। चलो जी अज लै चलते हैं थोनों पेके पिंड मेले। तो वीडियो वधिया लग्या वीडियो लाइक करो, नवे हो मेरे चैनल दे चैनल नूं कर लिओ सबसक्राइब। बस मैं तैयार हो चुकी हाँ, तो बस घरों निकलने वाली हैंगे। पिंदर की उड़ीक करती सी, पिंदर गया गा रीलां बनाउणा, बच्चे नूं बहुत शौक चढ़िया रीलां बनाउण दा। वो गड्डी लैके गया, कहिंदा मम्मी एक दो रीलां बना के लैके आना। मैं कहा जल्दी आ जी, क्योंकि असीं शाम नूं ही मुड़ना, फिर तां करके भी आए हां वी जल्दी पग जाईए, टाइम नाल ही मुड़े आईए। तो चलो जी, ब्रदर का फोन भी आया सीगा वी जल्दी आ जाओ, क्योंकि फिर अद्धे दिन दा ही आ मेला जी। अज तां देखो 3-4 बजे तां वैसे ही विछड़ जांदा दुकानां बंद, मतलब अपना समान बेचारे चिकन लग जांदे ने। चलो जी बस पिंदर दी वेट आ, पिंदर आ जावे तो आप चलते फिर। इत्थे ना जी मैं पिंदर नूं उड़ीकदी सी, ते पिंदर आया नहीं, उन्हें काफ़ी टाइम लाता। तो नाले मैं नेल पेंट लाई सी, मैं क्या धुप्प च खड़ जानी हाँ तो सुक जूगी, क्योंकि फिर मैनू ऐ सी भी ले ना जाए, फिर लाउण मतलब लाई बेलाई जी हो जाती है। मैं क्या चल धुप्प च खड़ के सुका दें जिन्ने टाइम च पिंदर आउंदा, तो बस पिंदर आ जाए फिर निकलने की तैयारी करो, क्योंकि टाइम जिहड़ा इत्थे 10:30 बज गए सीगे, 1 घंटे दे विच असीं पहुँचांगे जाके, 1 घंटा लग जाता। तो इत्थों असीं जाने हुंदे आ सनाम, सनाम तों चट्ठे, चट्ठियां तों फिर जाने जी बडरुखा, फिर मस्तवाणा साहब, फिर लिदड़ा आउंदा, फिर कांजला आउंदा, कई पिंड आउंदे ने मतलब कि। चलो जी चलते हैं, देखते मैं फोन करके पिंदर नूं। लो जी घरों असीं चल पे भैणी पहुँच चुके हैं, तो मम्मी का ब्रदर का फोन आई जांदा सीगा, तो कहिंदे भी लेट ना होवो, क्योंकि असीं 10:30 घरों चले सीगे, तो 11:30 असीं पहुँच गए सीगे जाके, सही मतलब 1 घंटे दे विच पहुँच गए सीगे। तो असीं पहुँच चुके हैं जी इत्थे सनाम, ITI चौंक होके गए सी। पहला असीं भी रोड ही जावांगे, जिहड़ा नवां मतलब हाईवे निकले इधर अपने सनाम तो संगरूर रोड तो। तो फिर पिंदर कहिंदा नहीं मम्मी भी इधर थोड़ा नेड़े पो चट्ठे विच दी जावांगे बडरुखा होके, तो इतों कोई तार लैनी सी सनाम तां करके रुके सीगे, पर इतों मिली। ये देखो जी इतने शहीद ऊधम सिंह का बुत लग्या होया गा ये सनाम। सनाम पहुँच चुके हैं जी असी, बस इतों जावे सीधा ही रोड जावे बाईपास होके मस्तवाणा साहब, मस्तवाणा साहब बडरुखा मतलब बडरुखा तो मस्तवाणा साहब, हाँ जोड़ा रोड निकले हाईवे उधर ही जावे। तो इतने सनाम रुके से पिंदर कुछ लैन गया गा गड्डी दे। लो जी असीं पहुँच चुके मस्तवाणा साहब, देखो हजे दुकाना भी है लगिया हुई डेकोरेट, मतलब हजे इलैक्ट्रिशियन वाले ला ही आते लड़ियाँ वगैरह, तो झूलिया वाले जोड़े झूले खोल रहे थे, मतलब झूलों का जुगाड़ काफ़ी व्डा हों, कई दिन बाद खोलते हैं बेचारे। तो चलो जी तुम भी कर लो दर्शन मस्तवाणा साहब के, तो आप मोड़ दी खड़ावे गड्डी, दर्शन करो जी तुम। एक कमेंट आया सी वी उही मस्तवाणा साहब जी इत्थे सुगर ठीक हुंदा, हाँ जी उही मस्तवाणा साहब इत्थे हर दुख टुटदा जी, हर सुख पूरी हुंदी हैगी इत्थे, आपां सच्चे मन दे नाल मतलब सुख कोई भी सुखे पूरी हुंदी। लो जी कर लो दर्शन तुसीं भी, ये दरबार साहब दे बिल्कुल आपां सामणे खड़े हांगे, मेन गेट आ जिहड़ा। जी आप पहुँच चुके पेक्यां दे पिंड कांजले, तो मेरा पिंड कांजला जी, तो आप हुण बस घर जाके मिलदे सानू। वैसे थोड़ा लेट हो गए सीगे जाके, नहीं मैं थोनू किसी भी मिलवा सकी, क्योंकि असी थोड़ा चाह पानी पी के फिर मिलने चले गए सीगे। तो फिर पता अज लास्ट दिन सी, मम्मी कहिंदी फिर भी टाइम नाल ही जाए आइए, चल गेड़ा जिहा दे आउने आ। चलो जी हुण सानू मिल देंगे थोड़ी देर बाद, मेले जी मिलेंगे सीधे, मतलब घर जाके मैं वीडियो नहीं बनाई सी, सीधी मेले की सी। लो जी आप मेले जी पहुँच चुके हैं जी, फिर करो मेला इंजॉय, तुसी भी कमेंट करके जरूर दस्यो मेरे पिंड का मेला कि मेला। सरकार ने बाबा ने साडे बच्चे नशा वाल लाता, इस करके धंधा के योग हो तुम, बधाई के पात्र हो जिन्होंने सामने है
ਇਹ ਪਰੰਪਰਾ ਨੂੰ ਕਾਇਮ ਰੱਖੀਏ। ਆਪਾਂ ਨੂੰ ਪਤਾ ਹੈ 4 ਮਹੀਨੇ ਬਾਅਦ ਹਾਲਾਤ ਸਥਿਰ ਹੋ ਰਹੇ ਨੇ, ਕਰ ਘਟੋ ਰਹੇ ਨੇ। ਉਹ ਮੈਂ ਦੁਕਾਨਾਂ ਨੂੰ ਸੁਣ ਕੇ ਜਿਹੜੇ ਤੇ ਬਣਾ ਦੇ ਨਿਕਰ ਵਾਸਤਾ ਹੈ ਗੱਲ ਨੂੰ ਲੈ ਕੇ ਸਾਡੇ ਪੰਜਾਬ ਦੀ ਤਸਵੀਰ ਉਹੀ ਪੰਜਾਬ ਦੀ ਮਿੱਟੀ ਜਿਹਨੂੰ ਸੋਨੇ ਦੀ ਤਰੀਕੇ ਨਾਲ ਸਰਕਾਰੀ ਹਾਲਤਾ ਰਾਜ ਦੇ ਵਿੱਚ ਸਤਿਓ ਗ੍ਰੇਸ ਇੱਥੇ ਗੁਲਾਮ ਬਣ ਕੇ ਲੋਕ ਵੀ ਪੇਸ਼ਾ ਕਰਿਆ ਕਰਦੇ ਸੀ। ਅੱਜ ਦਿਖਾਂ ਉਲਟਾ ਕੰਮ ਹੋ ਗਿਆ, ਉਲਟਾ ਇਹ ਗੱਲਾਂ ਬੜੀਆਂ ਗੰਭੀਰੀਆਂ ਨੇ ਕਿਉਂਕਿ ਵਾਪਰ ਰਿਹਾ ਸਮਾਂ ਆਉਣ ਵਾਲੇ ਵਾਕਿਆਂ ਦੇ ਵਿੱਚ 10-15-20 ਸਾਲਾਂ ਦਾ ਸਮਾਂ ਦੇ ਕਰਿਆ ਕਰਾਂਗੇ। ਜਿਹੜੇ ਸਾਡੇ ਬੱਚੇ ਨੇ ਬਜ਼ੁਰਗ ਹੋਰ ਔਰ ਸਾਡੇ ਇਹਨਾਂ ਤੋਂ ਬੜਾ ਪੁੱਛ ਸਕਿਆ ਹੈ ਤੇ ਦਿਖਾਂ ਤੇ ਪੰਜਾਬ ਵਾਸਤੇ ਇਸ ਕਰਕੇ 4 ਵਜੇ ਭੋਰ ਹੋਣੇ ਨੇ। ਮੈਂ ਗੱਲ ਸੁਣਦੇ ਵਧਾਈ ਵੀ ਦਿੰਦਾ ਇਹ ਬਲੌਗ ਜ਼ਰੂਰੀ ਹੈ ਜਿੱਥੇ ਗੁਰਮਤ ਸਮਾਗਮ ਕਰਦੇ ਨੇ ਉੱਥੇ ਹਮੇਸ਼ਾ ਬੱਚੋ ਦੇ ਵੀ ਹੌਸਲਾ ਦੇਣਾ ਤਾਂ ਕਿ ਸਾਡੇ ਬੱਚੇ ਬੱਚੀਆਂ ਕੇਸ ਆਪਣੇ ਪੰਜਾਬ ਦੀ ਮਿੱਟੀ ਨਾਲ ਸਾਡੇ ਪੁਰਾਤਨ ਵਿਰਸੇ ਨਾਲ ਜੁੜੇ ਹੈ। ਆਓ ਜੀ ਸਾਡੇ ਸਨਮਾਨ ਲੋਕ ਯਾਨੀ ਗਰਮੇਸ਼ लो जी इतने असं अंदर मत्था टेक लिया सी, मत्था टेक के फिर बाहर आ गए सी। मैं क्या चल थोड़ा टाइम मेले विच गेड़ा दे लैने ते नाले अपनी सहेलियां मिल जांदियां ने, भैणा मिल जाणगियां। मैं क्या चल ते उस तो बाद फिर नाल मेरी मम्मी सीगी, मेरी भरजाई सी, मेरा छोटा ब्रदर सीगा, बड़ा नहीं आया, वो घर रह गया सी, ते नाल मेरे पिंदर सीगा। ये मेरी पीले सूट वाली भरजाई आ, ते लाइट कलर का सूट पाया हुआ मम्मी ने। चलो जी फिर मिल गया, हम सब मेला इंजॉय कर जाके ਜਿਹੜੀ ਬਾਜੀ ਐਡਰ ਲਾ ਭਾਈ ਖਲਾ ਮੈਂ ਦੀ 50 ਪੈਸੇ ਦਾ 50 ਪੈਸੇ ਦਾ 50 ਪੈਸੇ ਦਾ ਇਹਦਾ। ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਖਲੌਣੇ ਦੀ ਸੇਲ ਲੱਗ ਚੁੱਕੀ ਆ। ਜਿਹੜੀ ਮਰਜ਼ੀ ਆਈਟਮ ਖਰੀਦੋ ਭਾਈ, 50 ਪੈਸੇ ਲਾ, 50 ਪੈਸੇ ਲੈ। ਕਾਰ ਲਓ, ਬੱਸ ਲਓ, ਟਰੱਕ ਲਓ, ਜੀਪ ਲਓ, ਜਹਾਜ਼ ਲਓ, ਜਿਹੜੀ ਮਰਜ਼ੀ ਆਈਟਮ ਲਾ ਭਾਈ ਖਲੌਣੇ। लो जी अज सू इतें मैं अपन भैनों को मिलवानी हाँ। ये तीन ने मेरे चाचा जी के बेटियाँ, सब तो छोटे चाचा जी ने मेरे, तो चाची जी ने असी मासी कहने हों, मिलने जी मिल गए। असं वैसे मेरे करके आए थी भी चल सारे मिल लेंगे, सच्ची गल है जी, है ना। कहते होंगे जग ज्यौद्या मेले, पर ज्यौद्या मेले नहीं जी इतने। मैं क्या चल, मैं कई साल हो गए मेले च आ ही नहीं, पर मैं इस बार होया महसूस भी मैं जावा, है ना। ਜ਼ਿੰਦਗੀ ਦਾ ਕੀ ਪਤਾ ਕਿੰਨੀ ਕੁ ਛੋਟੀ ਆ ਵੱਡੀ ਹੈ, ਕਿੰਨੀ ਕੁ ਜ਼ਿੰਦਗੀ ਹੈ ਕੋਈ ਪਤਾ ਨਹੀਂ ਜੀ। ਚਲੋ ਜੀ ਆਪਾਂ ਹੁਣ ਘਰ ਚੱਲਦੇ ਹਾਂ, ਘਰ ਜਾ ਕੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ, ਬਸ 5-7 ਮਿੰਟਾਂ 'ਚ ਘਰ ਜਾਵਾਂਗੇ ਹੁਣ। ਹੋਰ ਫਿਰ ਵਧੀਆ, ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਵੀ ਮੇਰੇ ਪਿੰਡ ਦੇ ਵਿੱਚ ਜੀ 2 ਦਰਵਾਜ਼ੇ ਨੇ, ਮੈਂ ਕਦੇ ਤੁਹਾਨੂੰ ਦਿਖਾਉਂਗੀ। ਅਤੇ ਲਓ ਜੀ ਫਾਈਨਲੀ ਅੱਜ ਟਾਈਮ ਆ ਚੁੱਕੇ ਉਹ ਦਰਵਾਜ਼ੇ ਦਿਖਾਉਣ ਦਾ। ਦੇਖੋ ਇਹ ਦਰਵਾਜ਼ੇ ਨੇ ਜੀ, ਇੱਕ ਪਿੰਡ ਦੇ ਇੱਧਰ ਮਤਲਬ ਇੱਧਰ ਵਿਚਾਲੇ, ਇੱਕ ਪਰਲੀ ਸਾਈਡ ਆ ਜੀ, ਦੋ ਨੇ, ਦੋਨੋਂ ਹੀ ਇਸ ਤਰ੍ਹਾਂ ਸੇਮ ਬਣੇ ਹੋਏ ਨੇ, ਬਹੁਤ ਵੱਡੇ ਦਰਵਾਜ਼ੇ ਨੇ ਇਹ। ਅਤੇ ਦੇਖੋ ਪੇਂਟ ਵਗੈਰਾ ਇਹਨੂੰ ਕਰ ਦਿੰਦੇ ਨੇਗੇ, ਅਤੇ ਦੇਖੋ ਫਿਰ ਵੀ ਬਹੁਤ ਪੁਰਾਣੇ ਨੇ ਇਹ। ਵਾਧੂ ਨੇ ਲੋ ਜੀ, ਅਸੀਂ ਆ ਚੁੱਕੇ ਹਾਂ ਘਰ ਤੇ, ਮਿਲੋ ਨੰਨੀ ਜੀ ਪਰੀ ਗੁਰਲੀਨ ਨੂੰ। ਫੇੜ ਲੈਂਦੇ, ਲੈ ਗੁਰਲੀਨ, ਲੋ ਲੈ ਲੋ ਗੁਰਲੀਨ, ਐ ਮੈਨੂੰ ਤੰਗ ਨਹੀਂ ਕਰਿਆ ਕਰਦੇ ਪੁੱਤ, ਦੀਦੀ ਛੋਟੀ ਜੀ ਤੇ ਹੈਗੀ, ਉਹਨੂੰ ਤੰਗ ਨਾ ਕਰ। ਗੁਰਸ਼ਰਨ ਉਹ ਰੋਂਦੀ ਆ, ਰੋਂਦੀ ਆ, ਆ ਸੂਝ ਨਿਕਲ ਗਏ ਦੇ ਗੁੱਡੀ ਦੇ ਕਾਕੇ, ਆਇਆ ਉਰੇ ਆਇਆ ਬਣ, ਚਾਹ ਦਿਲਾਓ ਜੀ, ਮਿਲੋ ਪਰੀ ਗੁਰਲੀਨ ਨੂੰ, ਆ ਨੰਨੀ ਪਰੀ ਨੂੰ ਮਿਲੋ, ਗੁਰਲੀਨ ਨੂੰ, ਨੰਨੀ ਪਰੀ ਨੂੰ, ਹੈਲੋ, ਓਏ ਆਏ ਨਾ। ਲਓ ਜੀ ਆਪਾਂ ਥੋੜ੍ਹਾ ਜਿਹਾ ਸੁਣ ਦਿਖਾਉਂਦੇ ਕਿਚਨ ਆ ਜੀ ਪੇਕਿਆਂ ਦਾ, ਅਤੇ ਹਜੇ ਕੰਮ ਚੱਲ ਰਿਹਾ ਘਰ ਦਾ,
ਤੇ ਥੋੜਾ ਹੋ ਗਿਆ, ਕੁਛ ਰਹਿ ਗਿਆ, ਹੌਲੀ ਹੌਲੀ ਕਰਵਾਉਣਗੇ। ਤੇ ਮੱਕੀ ਇਧਰ ਪਲਸਤਰ ਕਰਵਾਇਆ, ਇਹ ਸਾਰਾ ਹੋ ਗਿਆ ਤੇ ਇਹ ਵਾਲਾ ਰਹਿੰਦਾ ਪਲਸਤਰ। ਤੇ ਇਧਰ ਮੰਮੀ ਨੇ ਬਾਹਰ ਰੱਖੀ ਹੋਈ ਆ ਸਬਜ਼ੀ, ਇਧਰ ਗ੍ਰੇਵੀ ਵਾਲੀ ਸਬਜ਼ੀ ਬਣਾ ਰਹੀ ਹੈ ਮੰਮੀ, ਉਧਰ ਅੰਦਰ ਭਾਬੀ ਬਣਾ ਰਹੀ ਆ ਮਤਲਬ ਗੋਭੀ ਦੀ ਸੁੱਕੀ ਸਬਜ਼ੀ। ਤੇ ਨਾਲ ਹੀ ਮੰਮੀ ਨੇ ਗੁਰਲੀਨ ਨੂੰ ਚੱਕਿਆ ਹੋਇਆ ਸੀਗਾ। ਤੇ ਦੇਖੋ ਚੁੱਲ੍ਹੇ ਮੰਮੀ ਨੇ ਕਿੰਨੇ ਸੋਹਣੇ ਪਾਏ ਹੋਏ, ਦੋ ਚੁੱਲ੍ਹੇ ਦੋਨਾਂ 'ਤੇ ਵਧੀਆ ਪਾਂਡੂ ਪੂੰਡੂ ਫੇਰ ਕੇ ਰੱਖਿਆ ਹੋਇਆ। ਅਤੇ ਮੰਮੀ ਨੂੰ ਵੀ ਵਧੀਆ, ਦੇਖੋ ਇੱਧਰ ਗਰਾਸ ਬੀਜਿਆ ਹੋਇਆ ਗਾ ਵੀਰ ਬਾਈ ਮੇਰੇ ਛੋਟੇ ਬ੍ਰਦਰ ਨੇ, ਇਹ ਵੀਟ ਗਰਾਸ ਆਪ ਵੀ ਪੀਂਦਾ ਮੇਰੇ ਖਿਆਲ 'ਚ, ਬੱਚਿਆਂ ਨੂੰ ਵੀ ਪਿਲਾਉਂਦਾ ਉਹ, ਮੈਨੂੰ ਕਿਹਾ ਸੀ ਉਹਨੇ। ਅਤੇ ਹੈਗਾ ਹੌਲ ਵਰਗੇ ਵੱਡਾ ਰੂਮ ਆ ਇਹ, ਮਤਲਬ ਇਹ ਕਿਚਨ ਆ ਬਿਲਕੁਲ ਸਾਹਮਣੇ ਦੀ। ਦੇਖੋ ਇੱਧਰ ਪਰਮਜੀਤ ਹੈ, ਉਹ ਤਾਂ ਚੱਲ ਵਧੀਆ, ਹੋ ਹੁਣ ਇੱਕ ਝੱਟ ਜੀ ਹੋਰ ਲੱਗ ਜੇ ਫਿਰ ਵਧੀਆ ਹੋ ਜੇ। ਉੱਥੇ ਸਬਜ਼ੀ ਰੱਖੀ ਹੋਈ ਆ ਪਰਮਜੀਤ ਨੇ, ਗਰਮ ਗੋਭੀ ਦੀ ਸਬਜ਼ੀ। ਉੱਧਰ ਮੰਮੀ ਵੀ ਬਾਹਰ ਸਬਜ਼ੀ ਬਣਾ ਰਹੀ ਹੈਗੀ ਜੀ। ਅਤੇ ਦੇਖੋ ਇੱਕ, ਹਾਂ ਆਟਾ ਹੇੜੇ ਸੀ ਮੰਮੀ ਕਬੂਤਰਾਂ ਵਾਲਾ ਖੁੱਡਾ ਆ, ਢਾਹ ਦਿੰਦੇ ਇਹਨੂੰ ਪਰਾਂ। ਤੇਰਾ ਡੈਡੀ ਛੋਟਾ ਗਾ, ਵੱਡਾ ਡੈਡੀ। ਚਲੋ ਜੀ ਆਪਾਂ ਚੱਲਦੇ ਉੱਪਰ ਚਵਾਰੇ, ਮੈਂ ਕਿਹਾ ਥੋੜ੍ਹਾ ਥੋੜ੍ਹਾ ਦਿਖਾ ਦਿੰਦੇ ਹਾਂ ਤੁਹਾਨੂੰ, ਪੂਰਾ ਘਰ ਤਾਂ ਕਿਸੇ ਦਿਨ ਫੇਰ ਦਿਖਾਉਂਗੀ ਕਿਉਂਕਿ ਹਜੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਹੈਗਾ, ਮਤਲਬ ਦੁਬਾਰਾ ਤੋਂ ਲੱਗੂਗਾ ਮਿਸਤਰੀ, ਹਜੇ ਕੰਮ ਚਲਾਵਾਂਗੇ ਥੋੜ੍ਹਾ ਬਹੁਤਾ ਰਹਿੰਦਾ ਗਾ। ਅਤੇ ਮੈਂ ਕਿਹਾ ਚਲੋ ਜਿੰਨਾ ਕੁ ਹੈਗਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਜ਼ਿਆਦਾ ਵਧੀਆ ਤਾਂ ਨਹੀਂ ਹੈਗਾ ਪਰ ਜਿੰਨਾ ਵੀ ਜਿਵੇਂ ਦਾ ਵੀ ਹੈਗਾ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਮਤਲਬ ਤੁਹਾਨੂੰ ਦਿਖਾ ਦਿੰਦੀ ਹੈਗੀ। ਦੇਖੋ ਇਹ ਪਿੰਦਰ ਪਿਆ ਸੀ ਅਤੇ ਦਰਦ ਉੱਠ ਖੜਿਆ ਸੀਗਾ, ਇਹ ਉੱਪਰ ਹੀ ਰਜਾਈ ਲੈ ਕੇ ਪੈ ਗਿਆ ਸੀਗਾ। ਅਤੇ ਉੱਪਰ ਇੱਕ ਰੂਮ ਬਣਿਆ ਹੋਇਆ ਜੀ, ਨਾਲ ਹੀ ਵਿੱਚ ਬਾਥਰੂਮ ਹੈਗਾ ਜੀ, ਉੱਪਰ ਵਧੀਆ ਮਤਲਬ ਸ਼ੌਂਕ ਨਾਲ ਬਣਵਾਇਆ ਸੀ। ਇਹ ਮੇਰਾ ਵੱਡਾ ਬ੍ਰਦਰ ਰਹਿੰਦਾ ਹੁੰਦਾ ਉੱਪਰ। ਲਓ ਜੀ ਇੱਧਰ ਮੈਂ ਦਿਖਾ ਰਹੀ ਹਾਂ ਤੁਹਾਨੂੰ, ਜਿੱਥੇ ਵੀ ਜਿਹੜੀ ਵੀ ਸੱਤ 'ਤੇ ਵੀ ਨਿਗਾਹ ਪੈਂਦੀ ਸੀ ਮੇਰੀ, ਮਤਲਬ ਉੱਥੇ ਕੱਪੜੇ ਸੁੱਕਣੇ ਪਾਏ ਹੋਏ ਸੀਗੇ। ਚਲੋ ਜੀ ਆਪਾਂ ਚੱਲਦੇ ਹਾਂ ਹੁਣ ਨੀਚੇ, ਅਤੇ ਆਪਾਂ ਨੀਚੇ ਚੱਲ ਕੇ ਖਾਂਦੇ ਹਾਂ ਖਾਣਾ, ਕਿਉਂਕਿ ਸੁਬਹਾ ਤੋਂ ਕੁਛ ਨਹੀਂ ਖਾਧਾ, ਹੁਣ ਸਾਰ ਮੇਲੇ ਵਗੇ ਸੀ, ਫਿਰ ਉਸ ਤੋਂ ਬਾਅਦ ਬਸ ਆਪਣੇ ਘਰ ਵਾਪਸ ਜਾਵਾਂਗੇ, ਹੁਣ ਤਾਂ ਉਹੀ ਆਪਣਾ ਘਰ ਆ ਜੀ। ਜੀ ਅਸੀਂ ਘਰੋਂ ਚੱਲ ਪਿਆ ਤੇ ਮੇਰਾ ਛੋਟਾ ਬ੍ਰਦਰ ਆ, ਇਹ ਛੋਟਾ ਬ੍ਰਦਰ ਮੇਰਾ ਮਜ਼ਾਕ ਹੀ ਆ ਜਾਏਗਾ, ਮੇਰੇ ਵਾਂਗੂ ਇਹ ਵੀ ਮਜ਼ਾਕ ਹੀ ਹਾਸਮੁੱਖ ਹੈਗਾ। ਤੇ ਆਪਣੇ ਬੱਚਿਆਂ ਨੂੰ ਕਹਿ ਰਿਹਾ ਸੀ ਤੇਰੀ ਬੂਆ ਨੂੰ ਨਾ ਆਪਾਂ ਢੋਲਕੀ ਨਾਲ ਵਿਦਾ ਕਰਦੇ ਹਾਂ। ਚਲੋ ਜੀ ਵਿਦਾ ਕਰਤਾ ਵੀਰੇ ਨੇ ਢੋਲਕੀ ਨਾਲ, ਤੇ ਧੀਆਂ ਦਾ ਕੀ ਹੁੰਦਾ ਹਨਾ ਜੀ, ਧੰਨ ਨੇ ਪਰਾਇਆ ਘੰਟੇ ਦੋ ਘੰਟੇ ਲਈ ਮਿਲਣ ਆਉਣਾ, ਪਰ ਮੈਂ ਹੱਸ ਕੇ ਆਉਂਦੀ ਹੁੰਦੀ, ਹੱਸ ਕੇ ਜਾਂਦੀ ਹੁੰਦੀ, ਮੈਂ ਕਦੇ ਵੀ ਇਹ ਨਹੀਂ ਫੀਲ ਹੋਣ ਦਿੱਤਾ ਆਪਣੇ ਮਾਂ ਬਾਪ ਨੂੰ ਵੀ ਹਨਾ, ਰੋ ਕੇ ਆਉਣਾ ਫਿਰ ਕੀ ਆਉਣਾ, ਕਿਉਂਕਿ ਆਉਣਾ ਤਾਂ ਹੈਗਾ ਹੀ ਆਪਣੇ ਘਰ, ਪਰ ਖੁਸ਼ੀ ਖੁਸ਼ੀ ਜਾਓ, ਖੁਸ਼ੀ ਖੁਸ਼ੀ ਆਓ, ਬਸ ਇਹ ਹੀ ਹੁੰਦਾ, ਕਿਉਂਕਿ ਆਪਣੇ ਘਰ ਆਪਾਂ ਖੁਸ਼ ਆਉਣੀ ਵਧੀਆ ਹੋਣਗੇ। ਚਲੋ ਜੀ ਹੁਣ ਆਪਾਂ ਪਹੁੰਚ ਕੇ ਮਿਲਦੇ ਹਾਂ, ਅਤੇ ਆਪਾਂ ਦੁਬਾਰਾ ਮਸਤਮਾਣਾ ਸਾਹਿਬ ਪਹੁੰਚ ਚੁੱਕੇ ਹਾਂਗੇ।
ਕੇ ਪਿੰਦਰ ਲੈਣ ਗਿਆ ਪਿਆਜ ਘਰ ਪਿਆਜ ਖਤਮ ਹੋ ਗਈ ਸੀਗੇ ਤੇ ਮੈਂ ਕਿਹਾ ਲਿਆ ਇੱਥੋਂ ਕਿਉਂਕਿ ਉੱਥੇ ਮਹਿੰਗੇ ਦਿੰਦੇ ਵੈਸੇ ਵਧੀਆ ਵੀ ਨਹੀਂ ਹੁੰਦੇ ਪਿੰਡਾਂ ਦੇ ਵਿੱਚ ਥੋੜੇ ਜਿਹੇ ਮਹਿੰਗੇ ਦਿੰਦੇ ਨੇ ਤੇ ਬਸ ਉਹ ਪਿਆਜ ਲੈ ਕੇ ਆ ਜੇ ਬਾਕੀ ਹੋਰ ਸਮਾਨ ਸੀ ਲੈਣਾ ਸੀਗਾ ਲੈ ਲਿਆ ਤੇ ਸੰਗਰੂਰ ਸਾਨੂੰ ਕੰਮ ਸੀਗਾ ਥੋੜਾ ਜਿਹਾ ਮੇਰਾ ਗਲਾ ਵੀ ਖਰਾਬ ਹੋ ਗਿਆ ਸੰਗਰੂਰ ਥੋੜਾ ਜਿਹਾ ਕੰਮ ਸੀਗਾ ਤੇ ਤਾਂ ਕਰਕੇ ਸਾਨੂੰ ਉੱਧਰ ਵੀ ਆਉਣਾ ਪੈ ਗਿਆ ਤੇ ਚਲੋ ਜੀ ਬਸ ਹੁਣ ਆਪਾਂ ਘਰੇ ਚੱਲਦੇ ਸਿੱਧੇ ਹੋਰ ਕੁਛ ਨਹੀਂ ਲੈਣਾ ਜੋ ਲੈਣਾ ਸੀ ਸਭ ਖਰੀਦ ਲਿਆ ਤੇ ਬਾਕੀ ਹੁਣ ਘਰ ਜਾ ਕੇ ਮਿਲਦੇ ਸਾਨੂੰ ਮੇਰਾ ਗਲਾ ਨਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਚਲੋ ਜੀ ਘਰ ਜਾ ਕੇ ਮਿਲਦੇ ਹੈਗੇ ਸਾਨੂੰ ਲਓ ਜੀ ਅਸੀਂ ਘਰ ਪਹੁੰਚ ਚੁੱਕੇ ਹਾਂ ਅਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਵੀਡੀਓ ਵਧੀਆ ਲੱਗੇ ਜੀ ਵੀਡੀਓ ਨੂੰ ਲਾਈਕ ਕਰਿਓ ਨਵੇਂ ਚੈਨਲ 'ਤੇ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ ਬਸ ਚੇਂਜ ਚੂੰਜ ਕਰਕੇ ਹੁਣ ਦੇਖੋ ਮੈਂ ਆਉਣ ਸਾਰ ਵੀਡੀਓ ਦਾ ਐਂਡ ਕਰਦਾ ਮੈਂ ਕਿ ਫਿਰ ਭੁੱਲ ਜਾਂਦੀ ਹਾਂ ਚਲੋ ਜੀ ਫਿਰ ਮਿਲਦੇ ਨੈਕਸਟ ਬਲੌਗ ਦੇ ਵਿੱਚ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਹੱਸਦੇ ਰਹੋ ਬੱਸਦੇ ਰਹੋ ਖੁਸ਼ ਰਹੋ ਖੁਸ਼ਹਾਲ ਰਹੋ ਗੁੱਡ ਨਾਈਟ ਐਂਡ ਬਾਏ ਬਾਏ।